ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ ਜੀ, ਸਟਾਰ ਟੀਵੀ ਤੋਂ। ਤੁਸੀਂ ਇਸ ਟਾਈਮ ਸਾਡੇ ਕੋਚ ਸਾਹਿਬ ਦੇਖ ਰਹੇ ਹੋ ਔਰ ਬੱਚੇ ਤੁਸੀਂ ਪੂਰੀਆਂ ਡਰੈਸਾਂ ਦੇ ਵਿੱਚ ਦੇਖ ਰਹੇ ਹੋ। ਅੱਜ ਸਰ ਕੀ ਤੁਸੀਂ ਅੱਜ ਬੱਚਿਆਂ ਨੂੰ ਜਿਹੜਾ ਕਰਵਾਇਆ ਸਟੇਡੀਅਮ ਦੇ ਵਿੱਚ? ਸਰ ਇੱਕ ਛੋਟਾ ਜਿਹਾ ਡੈਮੋਸਟ੍ਰੇਸ਼ਨ ਸੀਗਾ ਸਾਡਾ, ਜਿਹਦੇ ਵਿੱਚ ਅਸੀਂ ਲੜਕੀਆਂ ਦੇ ਇੱਕ ਸੈਲਫ ਡਿਫੈਂਸ ਦਿਖਾਇਆ, ਠੀਕ ਹੈ, ਪਲੇ ਦਿਖਾਇਆ ਕਿ ਕਿਵੇਂ ਲੜਕੀਆਂ ਅੱਜ ਦੇ ਟਾਈਮ ਦੇ ਵਿੱਚ ਆਪਣੀ ਰੱਖਿਆ ਕਰ ਸਕਦੀਆਂ ਨੇ, ਆਪਣੇ ਆਪ ਨੂੰ ਸੁਰੱਖਿਅਤ ਰੱਖ ਸਕਦੀਆਂ ਨੇ। ਅਗਰ ਦੋ ਚਾਰ ਜਿਹੜੇ ਹੈਗੇ ਆ ਬੰਦੇ ਮੁੰਡੇ ਉਹਨਾਂ ਨੂੰ ਤੰਗ ਕਰਦੇ, ਕੋਈ ਸ਼ਰਾਰਤੀ ਅੰਸ਼ਰ ਉਹਨਾਂ ਨੂੰ ਤੰਗ ਕਰਦਾ, ਕਿਵੇਂ ਉਹ ਆਪਣੇ ਆਪ ਨੂੰ ਬਚਾ ਸਕਦੀਆਂ ਨੇ, ਇੱਕ ਕਨਸੈਪਟ ਸਾਡਾ ਇਹ ਸੀ। ਦੂਜਾ ਕਨਸੈਪਟ ਸੀਗਾ ਸਾਡਾ ਬੱਚਿਆਂ ਦੀ ਪਰਫੈਕਸ਼ਨ, ਕਿ ਬੱਚੇ ਕਿਵੇਂ ਪਰਫੈਕਟ ਤੌਰ 'ਤੇ ਕਿੱਕਾਂ ਮਾਰਦੇ ਨੇ, ਕਿੱਥੇ ਕਿੱਥੇ ਅਟੈਕ ਕਰਦੇ, ਜਿਵੇਂ ਕਿ ਪਲੇਟਸ 'ਤੇ ਕਿੱਕ ਮਾਰ ਕੇ ਉਹਨਾਂ ਨੇ ਆਪਣੀ ਪਾਵਰ, ਆਪਣੀ ਸਟਰੈਂਥ, ਆਪਣੀ ਸਪੀਡ ਸ਼ੋਅ ਕੀਤੀ ਹੈ। ਫਿਰ ਉਹਨਾਂ ਨੇ ਜਿਵੇਂ ਬ੍ਰੇਕਿੰਗ ਕਰਕੇ ਟਾਇਲਸ ਨੂੰ ਤੋੜ ਕੇ ਉਹਨਾਂ ਨੇ ਆਪਣੀ ਪਾਵਰ ਜਿਹੜੀ ਹੈ ਦਰਸਾਈ ਹੈ, ਤਾਂ ਕਿ ਸਾਡਾ ਮੇਨ ਮਕਸਦ ਇਹ ਹੈ ਕਿ ਬੱਚੇ ਪੇਰੈਂਟਸ ਸਾਰੇ ਅਵੇਅਰ ਹੋਣ, ਸਾਰਾ ਸਮਾਜ ਸਾਡਾ ਮਤਲਬ ਸ਼ਰਾਰਤੀ ਅੰਸ਼ਰਾਂ ਤੋਂ ਇੱਕ ਸੁਰੱਖਿਅਤ ਇੱਕ ਸਮਾਜ ਸਾਡਾ ਅਸੀਂ ਉਹਨੂੰ ਸਿਰਜੀਏ। ਇਸ ਲਈ ਸਾਡਾ ਮੇਨ ਮੋਟਿਵ ਕਰਾਟੇ ਸਿਖਾਉਣ ਦਾ ਬੱਚਿਆਂ ਨੂੰ ਇਹ ਹੈ ਕਿ ਆਪਣੀ ਰੱਖਿਆ ਕਰ ਸਕਣ ਅਤੇ ਦੂਜਿਆਂ ਨੂੰ ਵੀ ਬਚਾ ਸਕਣ, ਪ੍ਰੋਟੈਕਟ ਕਰ ਸਕਣ। ਬਿਲਕੁਲ ਜੀ, ਅੱਜ ਬਹੁਤ ਵੱਡੀ ਇਸ ਚੀਜ਼ ਦੀ ਲੋੜ ਹੈ, ਜਿਵੇਂ ਕਿ ਸਰ ਨੇ ਸਾਨੂੰ ਦੱਸਿਆ ਕਿ ਬੱਚਿਆਂ ਨੂੰ, ਖਾਸ ਕਰਕੇ ਕੁੜੀਆਂ ਨੂੰ, ਜਿਹੜਾ ਅੱਗੇ ਤੋਂ ਅੱਗੇ ਜਿਹੜਾ ਜ਼ਮਾਨਾ ਆ ਰਿਹਾ, ਬਹੁਤ ਹੀ ਸ਼ਰਮਨੈਸ ਜਿਹੜੀਆਂ ਕਾਰਨਾਮੇ ਹੁੰਦੇ, ਜਿਵੇਂ ਕਿ ਤੁਸੀਂ ਮਣੀਪੁਰ ਦੇਖਿਆ, ਉਹਨਾਂ ਦੇ ਅਸੀਂ ਇਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ, ਟੀਚਰ ਨੂੰ ਵੀ, ਪੂਰੇ ਸਕੂਲ ਨੂੰ ਵੀ। ਇਹਨਾਂ ਬੱਚਿਆਂ ਨੂੰ ਤੁਸੀਂ ਦੇਖ ਲਓ, ਛੋਟੇ ਛੋਟੇ ਬੱਚਿਆਂ ਨੂੰ ਅੱਜ ਪੂਰੀ ਪੌਂਪ ਪਾ ਕੇ ਬੱਚਿਆਂ ਨੂੰ ਆਪਣੀ ਸੈਲਫ ਡਿਫੈਂਸ ਜਿਹੜੀ ਆ ਕਰਦੇ ਹੋਏ ਅੱਗੇ ਕਿਵੇਂ ਬਚਾਓ ਕਰਨਾ ਹੈ, ਕਿਵੇਂ ਤੁਹਾਨੂੰ ਜਿਹੜੇ ਵੈਟ ਟੱਚ ਆ ਉਹ ਸਾਰੇ ਸਕੂਲ ਵੱਲੋਂ ਦਿਖਾਏ ਜਾਂਦੇ ਆ, ਔਰ ਅੱਗੇ ਦੇ ਅੱਗੇ ਜਾ ਕੇ ਇਹ ਬਹੁਤ ਹੀ ਵਧੀਆ ਇੱਕ ਕਾਰਗਰ ਸਿੱਧ ਹੋਣਗੇ। ਕਿੱਦਾਂ ਕਿ ਜਿਹੜਾ ਬੱਚਾ ਬਾਹਰ ਪੜ੍ਹਨ ਵਾਸਤੇ ਜਾਂਦਾ, ਇਕੱਲਾ ਬੱਚਾ ਜਿਹੜਾ ਬਾਹਰ ਪੜ੍ਹਨ ਵਾਸਤੇ ਜਾਂਦਾ, ਉਹਦੇ ਨਾਲ ਕੋਈ ਵੀ ਸ਼ਰਾਰਤੀ ਅੰਸਰ ਉਹਦੇ ਨਾਲ ਕੋਈ ਸ਼ਰਾਰਤ ਕਰਦਾ ਤਾਂ ਉਹਦਾ ਮੂੜ ਤੋੜ ਜਵਾਨ ਦੇਣ ਵਾਸਤੇ ਬੱਚੇ ਆ ਜਿਹੜੇ ਪ੍ਰੋਫੈਕਟ ਜਿਹੜੇ ਕੀਤੇ ਜਾ ਰਹੇ ਨੇ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਜੀ ਸਟਾਰਟਿੰਗ ਦੇ ਨੇ, ਕਿਰਪਾਲ ਸਿੰਘ ਲੋਗੜ।